wale. Bohemia, brown boys in the building. Shout out Big Word. You know what time it is. I'm a brown boy. ਉਹੀ ਦੇ ਸ਼ਡੂਲ ਆ ਤੇ ਉਹੀ ਸੇਮ ਰੂਲ ਆ ਉਹੀ ਅਖਬਾਰ ਨੂੰ ਚੇਂਜ ਕੀਤਾ ਫੇਮ ਨੇ ਕੰਟੀਆਂ ਚ ਵੈਰੀ ਬਤੇ ਕੇਸ ਕੁਝ ਜੈਰੀ ਬਤੇ ਰੋਜ਼ੀ ਵੈਰੀ ਬਤੇ ਨਿਊਜ਼ਾਂ ਵਿੱਚ ਨੇਮ ਨੇ ਉਹ ਮੈਂ ਪਿੱਛੇ ਹੂਟਰ ਦਿਮਾਗ ਕੰਪਿਊਟਰ ਜੱਟ ਵੈਰੀਆਂ ਦੀ ਸ਼ੂਟਰ ਤੇ ਅਲੜਾ ਲਈ ਥੀ